ਹੁਣ ਪਿੱਛੇ ਜੇ ਇੱਕ ਮੂਵੀ ਆਈ ਸੀਗੀ ਪ੍ਰੋਸਟੀਟਿਊਸ਼ਨ ਬਾਰੇ ਮੂਵੀ ਸੀਗੀ, ਇਮੈਜੀਨੇਸ਼ਨ ਨਾਲ ਮੂਵੀ ਤਿਆਰ ਕੀਤੀ, ਇਹੀ ਲੋਕਾਂ ਨੇ ਮੂਵੀ ਵੇਖੀ। ਹੁਣ ਇੱਕ ਪ੍ਰੋਸਟੀਟਿਊਟ ਬਾਰੇ ਮੂਵੀ ਬਣੀ ਹੋਈ ਹੈ, ਡੈਂਸਰਸ ਨੇ ਉਹਨਾਂ ਬਾਰੇ ਮੂਵੀ ਬਣੀ ਹੋਈ ਹੈ, ਦੇयर ਇਜ਼ ਨਥਿੰਗ ਟੂ ਗਲੋਰੀਫਾਈ ਇਨ ਦੈਟ ਮੂਵੀ, ਨਥਿੰਗ, ਬਟ ਵੀ ਪੀਪਲ ਗॉट ਸੋ ਇੰਪ੍ਰੈਸਡ ਜਸਟ ਬਾਏ ਉਹਨੇ ਕਿੱਦਾਂ ਉਹ ਮੂਵੀ ਨੂੰ ਬਣਾ ਕੇ ਪੇਸ਼ ਕੀਤਾ ਆ, ਜਿੱਦਾਂ ਉਹ ਨੱਚ ਰਹੀ ਹੈ, ਜਿੱਦਾਂ ਉਹ ਡੈਂਸਰਸ ਹਿਲਾ ਰਹੀਆਂ, ਵੱਡੇ ਵੱਡੇ ਪਰਦੇ ਲਾ ਤੇ ਇਹ ਸੋਚਿਆ ਉਹ ਰਾਜੇ ਰਾਣੀਆਂ ਵਾਂਗ ਰਹਿੰਦੇ ਸੀਗੇ। ਰੀਅਲ ਲਾਈਫ ਦੇ ਵਿੱਚ ਨਾ ਤੁਹਾਨੂੰ ਪਤਾ ਆ ਨਾ ਉਹਨੂੰ ਪਤਾ ਹੈ, ਬੜੇ ਪੁਰਾਣੀ ਗੱਲਾਂ ਨੇ। ਹੁਣ ਕਿਸੇ ਦਾ ਕੀ ਜੀਅ ਕਰਦਾ ਕਿ ਆਪਣਾ ਸਰੀਰ ਵੇਚੇ, ਕਿਸੇ ਦਾ ਜੀਅ ਕਰਦਾ 15 ਬੰਦੇ ਨਾਲ ਸੋਵੇਂ, ਉਹਨਾਂ ਨੂੰ ਬਿਮਾਰੀਆਂ, ਉਹਨਾਂ ਦੀ ਕੀ ਮਜਬੂਰੀਆਂ ਰਹੀਆਂ ਹੋਣੀਆਂ, ਇਸ ਚੀਜ਼ ਬਾਰੇ ਫਿਲਮ 'ਚ ਥੋੜ੍ਹੀ ਦੱਸਿਆ ਜਾਊਗਾ। ਸਾਡੇ ਦਿਮਾਗ ਦੀ ਕਪੈਸਿਟੀ ਇੰਨੀ ਕੋਈ ਹੈ, ਅਸੀਂ ਸੋਚਦੇ ਹਾਂ ਕਿ ਉਹ ਵਾਓ ਦਿਸ ਇਜ਼ ਸਮਥਿੰਗ ਟੂ ਗੁੱਡ, ਸਾਡੀ ਇਹ ਬੇਵਕੂਫੀਆਂ ਬਣ ਚੁੱਕੀਆਂ। ਅਸੀਂ ਆਪਣੇ ਨਾਲ ਓਰੀਜਨੈਲਿਟੀ ਨਾਲ ਕੋਈ ਸੋਚਦੇ ਨਹੀਂ ਹੈਗੇ, ਜਿੱਦਾਂ ਕੋਈ ਸਾਨੂੰ ਕਿਸੇ ਨੇ ਸਿਖਾਇਆ ਜਾਂਦਾ, ਸਮਝਾਇਆ ਜਾਂਦਾ, ਅਸੀਂ ਲੋਕਾਂ ਤੋਂ ਇੰਪ੍ਰੈਸ ਹੋ ਕੇ ਫਿਰ ਓਨੀ ਕੁ ਗੱਲ ਕਰ ਦਿੰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਲਾਸਟ ਵੀਕ ਆਪਾਂ ਐਸਕੇਪ ਪਲਾਨਸ ਬਾਰੇ ਗੱਲ ਕੀਤੀ ਸੀਗੀ। ਇਹ ਗੱਲ ਸ਼ੁਰੂ ਹੋਈ ਸੀਗੀ ਕੰਡੀਸ਼ਨਿੰਗ ਟੌਪਿਕ ਤੋਂ, ਉੱਥੋਂ ਸ਼ੁਰੂ ਹੋ ਕੇ ਆਪਾਂ ਸਟਰਗਲ ਬਾਰੇ ਗੱਲ ਕੀਤੀ ਸੀਗੀ, ਤੇ ਫਿਰ ਆਪਾਂ ਸਟਰਗਲਾਂ ਤੋਂ ਬਚਣ ਵਾਸਤੇ ਐਸਕੇਪ ਪਲਾਨਸ ਲੱਭਦੇ ਹਾਂ। ਜਿਹੜੀ ਗੱਲ ਜਾਂ ਕੋਈ ਕਨਸੈਪਟ ਤੁਹਾਡੇ ਥੋਟ ਥਰੂ ਬਾਹਰ ਆਉਂਦਾ ਆ, ਉਹ ਐਸਕੇਪ ਪਲਾਨ ਹੀ ਹੁੰਦਾ ਹੈ। ਇੱਥੋਂ ਤੱਕ ਕਿ ਤੁਹਾਡਾ ਥੋਟ ਵੀ ਇੱਕ ਐਸਕੇਪ ਪਲਾਨ ਹੀ ਹੈ, ਬਿਕਾਜ਼ ਉਹ ਵਾਰ-ਵਾਰ ਗੱਲਾਂ ਸੋਚਦਾ ਆ, ਉਹ ਵਾਰ-ਵਾਰ ਤੁਹਾਨੂੰ ਦੱਸਦਾ ਆ। ਵੈਨ ਯੂ ਲੁੱਕ ਇਨਟੂ ਇਟ ਵਿਦ ਦ ਹੈਲਪ ਆਫ ਅ thought make other thoughts to escape from the reality, and obviously from escaping from the reality we need escape plans such as emotions, right? Like happiness, sadness, ਤੁਸੀਂ ਗੁੱਸਾ ਹੋ ਜਾਂਦੇ ਹੋ, ਤੁਸੀਂ ਨਾਰਾਜ਼ ਹੋ ਜਾਂਦੇ ਹੋ, ਉਹ ਸਾਰਾ ਕੁਝ ਆਉਂਦਾ ਹੈ। ਜਿਹੜੀ ਇੰਟਰਸਟਿੰਗ ਚੀਜ਼ ਇਹ ਹੈ ਕਿ ਇਹ ਸਾਰਾ ਕੁਝ ਇੱਕੋ ਹੀ ਥਾਟ ਨੇ ਬਣਾਇਆ ਹੋਇਆ, ਇੱਕੋ ਮਾਈਂਡ ਨੇ ਬਣਾਇਆ ਹੋਇਆ ਹੈ। ਜਦ ਮੈਂ ਕਹਿੰਦਾ ਕਿ ਉਹ ਇੱਕੋ ਥਾਟ ਨੇ ਬਣਾਇਆ ਹੋਇਆ, ਥਾਟ ਨੇ ਇਮੋਸ਼ਨ ਬਣਾਇਆ, ਹੁਣ ਇਮੋਸ਼ਨ ਨੂੰ ਪੂਰਾ ਕਰਨ ਵਾਸਤੇ ਉਹਨੂੰ ਹੋਰ ਥਾਟਸ ਚਾਹੀਦੇ ਆ, ਉਹ ਥਾਟਸ ਫਿਰ ਡਿਵੈਲਪ ਕਰਦਾ ਆ, ਜਿਹਦੇ ਵਿੱਚ ਇਹ ਇਮੋਸ਼ਨਸ ਆਉਂਦੇ ਆ, ਜਿਹਦੇ ਇਮੋਸ਼ਨਸ ਦੀ ਪੂਰਤੀ ਲਈ ਹੋਰ ਪਲਾਨ ਆਉਂਦੇ ਆ। ਅਤੇ ਇੱਦਾਂ ਹੀ ਜਿਹੜਾ ਸਰਕਲ ਆਫ ਰੈਪੀਟੇਸ਼ਨ ਦੀ ਆਪਾਂ ਗੱਲ ਕੀਤੀ ਸੀਗੀ, ਉਹ ਫਿਰ ਇੱਦਾਂ ਹੀ ਚੱਲਦਾ ਰਹਿੰਦਾ ਆ। ਇਹ ਉਹ ਪ੍ਰੋਸੈਸ ਆ ਜਿਹਨੇ ਪਹਿਲਾਂ ਥਾਟ ਬਣਾਇਆ, ਥਾਟ ਨੇ ਹੀ ਫਿਰ ਇਮੋਸ਼ਨ ਬਣਾਏ, ਹੁਣ ਇਮੋਸ਼ਨ ਨੇ ਹੀ ਅੱਗੋਂ ਇਹਨੂੰ ਪੂਰਾ ਕਰਨ ਵਾਸਤੇ ਫਿਰ ਇਮੈਜੀਨੇਸ਼ਨ ਜਾਂ ਹੋਰ ਕਿਸੇ ਚੀਜ਼ਾਂ ਨੂੰ ਜਨਮ ਦਿੱਤਾ। ਕੰਮ ਸਾਰਾ ਇੱਕ ਬੰਦੇ ਦਾ ਹੀ ਹੈ, ਇੱਕ ਮਾਈਂਡ ਦਾ ਹੀ ਹੈ, ਇੱਕ ਥਾਟ ਦਾ ਹੀ ਹੈ। ਹੁਣ ਜੇ ਥਾਟ ਕਹਿ ਰਿਹਾ ਆ ਕਿ ਤੂੰ ਖੁਸ਼ ਹੋਣਾ ਆ, ਥਾਟ ਕਿਹਦਾ? ਮੇਰਾ। ਮੈਨੂੰ ਕਹਿ ਰਿਹਾ ਆ ਕਿ ਤੂੰ ਖੁਸ਼ ਹੋਣਾ ਆ। ਖੁਸ਼ ਹੋਣ ਦੇ ਆਰਡਰ ਦੇ ਦੇਣ ਨਾਲ ਦੀ ਨਾਲ ਉਹਨੇ ਇਹ ਵੀ ਦੱਸਤਾ ਕਿ ਇੱਦਾਂ ਤੋਂ ਖੁਸ਼ ਹੋਣਾ ਆ। ਹੈਗਾ ਕੰਮ ਸਿਰਫ ਇੱਕ ਥਾਟ ਦਾ ਹੀ ਹੈ। ਗੱਲ ਸਿਰਫ ਇੰਨੀ ਹੈ ਕਿ ਜਦੋਂ ਆਪਾਂ ਇਹ ਪ੍ਰੋਸੈਸ ਦੇ ਵਿੱਚ ਪੈਂਦੇ ਹਾਂ, ਥਾਟ ਦਾ, ਇਮੋਸ਼ਨ ਦਾ ਪੂਰਾ ਕਰਨਾ, ਇਹ ਸਾਰੀ ਪਲੈਨਿੰਗ ਲੋਟੀ ਕਰਦੇ ਹਾਂ, ਕਰਦੇ ਕਰਾਉਂਦੇ ਅਸੀਂ ਇਹਦੇ ਯੂਜ਼ ਟੂ ਹੋ ਜਾਂਦੇ ਹਾਂ। ਉਹ ਕਦ ਤੁਹਾਡੀ ਹੈਬਿਟ ਬਣ ਜਾਂਦੀ ਹੈ, ਤੁਹਾਨੂੰ ਇਹ ਪਤਾ ਵੀ ਨਹੀਂ ਲੱਗਦਾ ਹੈਗਾ। ਉਹ ਜਿਹੜਾ ਥਾਟ ਆ ਉਹ ਇੰਨਾ ਚਲਾਕ ਆ, ਇੰਨਾ ਸਮਾਰਟ ਆ ਕਿ ਉਹ ਇਹਨਾਂ ਚੀਜ਼ਾਂ ਦੇ ਡਿਫਰੈਂਟ ਇੱਕ ਲੈਵਲ ਬਣਾ ਲੈਂਦਾ ਆ। ਮਾਈਂਡ ਨੇ ਥਾਟ ਬਣਾਇਆ, ਥਾਟ ਨੇ ਫਿਰ ਅੱਗੋਂ ਇਮੋਸ਼ਨਸ ਬਣਾਏ, ਇਮੋਸ਼ਨਸ ਨੇ ਅੱਗੋਂ ਫਿਰ ਐਸਕੇਪ ਪਲਾਨਸ ਬਣਾਏ, ਫਿਰ ਐਸਕੇਪ ਪਲਾਨਸ ਨੇ ਅੱਗੋਂ ਉਹਨਾਂ ਨੂੰ ਪੂਰਾ ਕਰਨ ਵਾਸਤੇ ਇਮੈਜੀਨੇਸ਼ਨ ਬਣਾਈ। ਇਹ ਗੱਲ ਮੈਂ ਤਾਂ ਕਰਦਾ ਹਾਂ ਕਿਉਂਕਿ ਪਿਛਲੇ ਵੀਕ ਆਪਾਂ ਐਸਕੇਪ ਪਲਾਨਸ ਬਾਰੇ ਗੱਲ ਕੀਤੀ ਸੀਗੀ। ਐਸਕੇਪ ਪਲਾਨਸ ਇੱਕ ਨੂੰ ਸਮਝਣਾ ਪਹਿਲਾਂ ਬਹੁਤ ਜ਼ਰੂਰੀ ਸੀਗਾ, ਦੈਟ ਇਜ਼ ਵਾਈ ਆਈ ਸਪੋਕ ਅਬਾਊਟ ਦੈਟ। ਹੁਣ ਜਦੋਂ ਉਹਨੂੰ ਤੁਸੀਂ ਸਮਝ ਜਾਂਦੇ ਹੋ, ਦੈਨ ਇਟ ਬਿਕਮਸ ਵੈਰੀ ਇੰਪੋਰਟੈਂਟ ਟੂ ਸੀ ਕਿੱਦਾਂ ਨਾ ਉਹ ਡਿਟੇਲ ਦੇ ਵਿੱਚ ਇੱਕ ਥਾਟ ਕੰਮ ਕਰਦਾ ਆ, ਇੱਕ ਤੁਹਾਡਾ ਮਾਈਂਡ ਕੰਮ ਕਰਦਾ ਆ, ਕਿੱਦਾਂ ਐਸਕੇਪ ਪਲਾਨ ਦੇ ਅੱਗੋਂ ਉਹਨੇ ਜਿਹੜੀ ਕੈਟਾਗਰੀ ਬਣਾਈ ਹੈ ਇਮੈਜੀਨੇਸ਼ਨ ਦੀ, ਜਿਹੜੀ ਕਿ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਰੋਲ ਪਲੇ ਕਰਦੀ ਹੈ। ਵੀ ਹੈਵ ਟੂ ਸਪੀਕ ਅਬਾਊਟ ਦਿਸ। ਇਮੈਜੀਨੇਸ਼ਨ ਹੈ ਕੀ ਹੈ? ਤੁਸੀਂ ਦਿਮਾਗ ਦੇ ਵਿੱਚ ਇੱਕ ਇਮੇਜ ਤਿਆਰ ਕਰਦੇ ਹੋ, ਇਮੇਜ ਦੇ ਵਿੱਚ ਤੁਸੀਂ ਕਰੈਕਟਰਸ, ਆਬਜੈਕਟਸ ਤਿਆਰ ਕਰਦੇ ਹੋ, ਉਹਨੂੰ ਫਿਰ ਤੁਸੀਂ ਆਪਣੀ ਆਵਾਜ਼ ਦਿੰਦੇ ਹੋ। ਆਵਾਜ਼ ਦੇ ਕੇ ਜਿੰਨੀ ਕੁ ਤੁਹਾਡੀ ਨੌਲੇਜ ਆ, ਉਸ ਨੌਲੇਜ ਦੇ ਹਿਸਾਬ ਨਾਲ ਫਿਰ ਇੱਕ ਸਟੋਰੀ ਬਣਾਉਂਦੇ ਹੋ। ਫਿਰ ਉਸ ਇਮੇਜ ਨੂੰ, ਉਹ ਸਟੋਰੀ ਨੂੰ ਫੇਵਰੇਬਲ ਹੁੰਦਾ ਆ ਤੁਹਾਡਾ ਡਿਸੀਜ਼ਨ ਜਾਂ ਤੁਹਾਡੇ ਖਿਲਾਫ ਹੁੰਦਾ ਆ, ਫਿਰ ਉਹਦਾ ਤੁਸੀਂ ਇੱਕ ਆਊਟਕਮ ਕੱਢਦੇ ਹੋ। ਸਾਡੀ ਸਟੋਰੀ ਦੇ ਵਿੱਚ, ਸਾਡੀ ਇਮੈਜੀਨੇਸ਼ਨ ਦੇ ਵਿੱਚ ਜਿਹੜਾ ਵੀ ਇਹਦਾ ਇਮੇਜ ਦਾ ਰਿਜ਼ਲਟ ਹੁੰਦਾ ਆ ਜਾਂ ਉਹਦੀ ਕਨਕਲੂਜਨ ਹੁੰਦਾ ਆ, ਉਹ ਹਮੇਸ਼ਾ ਤਕਰੀਬਨ ਸਾਡੇ ਫੇਵਰ 'ਚ ਹੀ ਹੁੰਦਾ ਆ, ਬਿਕੋਜ਼ ਐਂਡ ਆਫ ਦ ਡੇ ਇਟਸ ਮਾਈ ਥਾਟ, ਇਟਸ ਮਾਈ ਇਮੈਜੀਨੇਸ਼ਨ, ਇਟਸ ਮਾਈ ਸਟੋਰੀ। ਅਤੇ ਮੇਰੀ ਸਟੋਰੀ ਦੇ ਵਿੱਚ ਡਿਸੀਜ਼ਨ ਵੀ ਮੇਰੇ ਫੇਵਰ 'ਚ ਹੀ ਹੋਊਗਾ। ਹੁਣ ਇਹੀ ਜੇ ਸੇਮ ਸਟੋਰੀ ਸੈਕਿੰਡ ਪਰਸਨ ਦੇ ਦਿਮਾਗ ਦੇ ਵਿੱਚ ਚੱਲਦੀ ਪਈ ਹੈ, ਉਹਦੇ ਦਿਮਾਗ ਦੇ ਵਿੱਚ ਹੀ ਉਹੀ ਕਨਸੈਪਟ ਚੱਲੂਗਾ ਜਿਹੜਾ ਤੁਹਾਡੇ ਦਿਮਾਗ 'ਚ ਚੱਲਿਆ, ਜਿਹੜਾ ਕਿ ਇੱਕ ਉਹਦੀ ਸਟੋਰੀ ਹੋਊਗੀ, ਸੇਮ ਇਮੇਜ ਹੋਊਗੀ,
ਸੇਮ ਕਰੈਕਟਰਸ ਹੋਣਗੇ, ਸੇਮ ਆਬਜੈਕਟਸ ਹੋਣਗੇ, ਪਰ ਉਹਦੀ ਸਟੋਰੀ ਦੇ ਵਿੱਚ ਫੇਵਰ ਉਹਦੇ ਵੱਲੇ ਜਾਏਗਾ ਕਿਉਂਕਿ ਉਹ ਹੁਣ ਉਹਦੀ ਸਟੋਰੀ ਹੈ। ਗੱਲ ਜੋ ਸੋਚਣ ਵਾਲੀ ਹੈ, ਗੱਲ ਫਿਰ ਘੁੰਮ ਘੁਮਾ ਕੇ ਤੁਹਾਡੇ ਥੋਟ 'ਤੇ ਹੀ ਖੜ੍ਹ ਜਾਂਦੀ ਹੈ। ਇਮੈਜੀਨੇਸ਼ਨ ਨੂੰ ਰੂਪ ਦੇਣ ਵਾਲਾ ਫਿਰ ਥੋਟ ਹੀ ਹੁੰਦਾ ਆ। ਪਰ ਜੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਡੀਪ ਜਾਈਏ ਅਤੇ ਇਹਦਾ ਵੇਖੀਏ ਕਿ ਅਸਲ ਦੇ ਵਿੱਚ ਕੀ ਚੀਜ਼ਾਂ ਇਹਨੂੰ ਇਮੈਜੀਨੇਸ਼ਨ ਨੂੰ ਬਣਾਉਣ ਦੇ ਵਿੱਚ ਸਾਡੀ ਹੈਲਪ ਕਰਦੀਆਂ ਨੇ, ਜਾਂ ਜਿਹੜੇ ਸਾਨੂੰ ਇਹਦੇ ਲੀਡ ਲੈ ਕੇ ਇਹ ਅੱਗੇ ਤੁਰਦੀ ਹੈ ਇਮੈਜੀਨੇਸ਼ਨ। ਹੁਣ ਜੇ ਇੱਕ ਬੰਦਾ ਨੋਰਮਲ, ਤੁਸੀਂ ਬੈਠੇ ਹੋਏ ਹੋ, ਤੁਸੀਂ ਮੈਨੂੰ ਵੇਖ ਰਹੇ ਹੋ, ਤੁਸੀਂ ਇਹ ਗੱਲ ਸੁਣ ਰਹੇ ਹੋ, ਆਪਣੇ ਦਿਮਾਗ 'ਤੇ ਫੋਕਸ ਪਾ ਕੇ ਇਹ ਗੱਲ ਨੂੰ ਸੁਣ ਕੇ ਵੇਖੋ ਕਿ ਕਿੱਦਾਂ ਥੋਟ ਆਇਆ। ਥੋਟ ਨੇ ਕਿਹਾ ਕਿ ਮੈਂ ਇਸ ਚੀਜ਼ ਬਾਰੇ ਸੋਚਣਾ ਆ, ਇਸ ਸਿਚੁਏਸ਼ਨ ਬਾਰੇ ਸੋਚਣਾ ਆ, ਅਤੇ ਉਹ ਹੁਣ ਕਿਵੇਂ ਸੋਚੂਗਾ। ਜਦੋਂ ਮੈਂ ਕਹਿੰਦਾ ਹਾਂ ਕਿ ਇਮੈਜੀਨੇਸ਼ਨ ਨੂੰ ਕਿਵੇਂ ਕ੍ਰੀਏਟ ਕੀਤਾ ਜਾਂਦਾ ਹੈ ਦਿਮਾਗ ਦੇ ਵਿੱਚ, ਤਾਂ ਇੱਕ ਤਾਂ ਤੁਸੀਂ ਹਮੇਸ਼ਾ ਇਹ ਵੇਖੋ ਕਿ ਇਮੇਜਿਸ ਕ੍ਰੀਏਟ ਹੁੰਦੀਆਂ ਆ ਦਿਮਾਗ ਦੇ ਵਿੱਚ। ਜਦੋਂ ਵੀ ਕਿਸੇ ਚੀਜ਼ ਬਾਰੇ ਤੁਸੀਂ ਕੋਈ ਸੋਚਦੇ ਹੋ ਤਾਂ ਸਟਰੇਟ ਅਵੇ ਇਮੇਜ ਹੋ ਜਾਂਦੀ ਹੈ। ਇੱਕ ਇਮੇਜ ਜਿਵੇਂ ਫੋਟੋ ਆ ਜਾਂਦੀ ਹੈ ਉੱਦਾਂ ਕ੍ਰੀਏਟ ਹੋ ਜਾਂਦੀ ਹੈ। ਓਬਵੀਅਸਲੀ ਹੈ, ਜਦੋਂ ਇੱਕ ਫੋਟੋ ਆਈ ਉਹਨੂੰ ਫਿਰ ਤੁਸੀਂ ਆਵਾਜ਼ ਵੀ ਦਿੰਦੇ ਹੋ, ਜਾਂ ਤਾਂ ਉਹ ਤੁਹਾਡੀ ਅੱਖਾਂ ਨਾਲ ਜੋ ਤੁਸੀਂ ਇਮੇਜ ਵੇਖੀ ਹੋਈ ਆ ਉਹ ਬਣਦੀਆਂ, ਜਾਂ ਤੁਸੀਂ ਆਪਣੀ ਆਵਾਜ਼ ਨਾਲ ਉੱਦਾਂ ਬੋਲਦੇ ਹੋ ਉਵੇਂ ਬਣਦੀਆਂ, ਜਾਂ ਕੰਨਾਂ ਨਾਲ ਸੁਣਦੇ ਹੋ ਉਵੇਂ ਬਣਦੇ, ਕਿਸੇ ਚੀਜ਼ ਨੂੰ ਟੱਚ ਕਰਦੇ ਆ ਉਹ ਫੀਲ ਨਾਲ ਬਣਦੀਆਂ, ਸੈਂਸਿਸ ਨਾਲ ਬਣਦੀਆਂ, ਕੀ ਤੁਸੀਂ ਸੈਂਸ ਕਰਦੇ ਹੋ ਆਲੇ ਦੁਆਲੇ ਉਹਦੇ ਨਾਲ ਬਣਦੀਆਂ। ਇਹੀ ਚੀਜ਼ਾਂ ਹੁੰਦੀਆਂ ਜਿਹਦੇ ਨਾਲ ਸਾਡੀ ਇਮੈਜੀਨੇਸ਼ਨ ਕ੍ਰੀਏਟ ਹੁੰਦੀ ਹੈ। ਜਦੋਂ ਤੁਸੀਂ ਕਿਸੇ ਚੀਜ਼ ਨੂੰ ਵੇਖਦੇ ਹੋ, ਕਿਸੇ ਨੂੰ ਸਿਚੁਏਸ਼ਨ ਨੂੰ ਵੇਖਦੇ ਹੋ, ਸਟਰੇਟ ਅਵੇ ਉਹਨੂੰ ਵੇਖ ਕੇ ਅਸੀਂ ਨਾ ਉਹਦੀ ਐਕਸਪਲੇਨੇਸ਼ਨ ਦੇ ਵਿੱਚ ਚਲੇ ਜਾਂਦੇ ਹਾਂ, ਉਹਨੂੰ ਐਕਸਪਲੇਨ ਕਰਨ ਲੱਗ ਜਾਂਦੇ ਹਾਂ। ਜਦੋਂ ਆਪਾਂ ਓਬਵੀਅਸਲੀ ਹੈ ਕਿਸੇ ਚੀਜ਼ ਨੂੰ ਆਪਾਂ ਵੇਖਿਆ ਤਾਂ ਉਹਨੂੰ ਐਕਸਪਲੇਨੇਸ਼ਨ ਚਲੇ ਗਏ ਤਾਂ ਉਹ ਕੀ ਹੋਊਗਾ, ਉਹ ਲਿਵਿੰਗ ਇਨ ਮੋਮੈਂਟ ਵਾਲਾ ਕੰਸੈਪਟ ਫਿਨਿਸ਼। ਜਦੋਂ ਲਿਵਿੰਗ ਇਨ ਮੋਮੈਂਟ ਵਾਲਾ ਕੰਸੈਪਟ ਫਿਨਿਸ਼ ਹੋ ਗਿਆ, ਈਵਨ ਦੋ ਤੁਸੀਂ ਵੇਖ ਰਹੇ ਹੋ, ਈਵਨ ਦੋ ਤੁਸੀਂ ਫੀਲ ਕਰ ਰਹੇ ਹੋ, ਈਵਨ ਦੋ ਤੁਸੀਂ ਟੱਚ ਕਰ ਰਹੇ ਹੋ, ਈਵਨ ਦੋ ਤੁਸੀਂ ਸੁਣ ਰਹੇ ਹੋ, ਪਰ ਤੁਹਾਡਾ ਹੁਣ ਫੋਕਸ ਕਿੱਥੇ ਹੈ, ਦਿਮਾਗ ਦੇ ਵਿੱਚ, ਇਮੈਜੀਨੇਸ਼ਨ ਦੇ ਵਿੱਚ ਚਲਾ ਗਿਆ, ਬਿਕੋਜ਼ ਯੂ ਆਰ ਨਾਓ ਐਕਸਪਲੇਨਿੰਗ ਥਿੰਗਸ ਟੂ ਯੂ। ਜਦੋਂ ਫਿਰ ਐਕਸਪਲੇਨ ਕਰਨ ਲੱਗ ਜਾਂਦੇ ਹੋ, ਫਿਰ ਲਿਵਿੰਗ ਪ੍ਰੈਜੈਂਟ ਦੇ ਵਿੱਚੋਂ ਵੈਨਿਸ਼ ਹੋਏ, ਉੱਥੋਂ ਫਿਨਿਸ਼ ਹੋਏ, ਅਗਲੇ 5 ਮਿੰਟ ਲਈ ਤੁਸੀਂ ਕਿੱਥੇ ਘੁੰਮ ਰਹੇ ਹੋ, ਆਪਣੇ ਦਿਮਾਗ ਦੇ ਵਿੱਚ। ਜਦੋਂ ਓਬਵੀਅਸਲੀ ਹੈ ਤੁਸੀਂ ਦਿਮਾਗ ਦੇ ਵਿੱਚ ਘੁੰਮ ਰਹੇ ਹੋ, ਇਮੈਜੀਨੇਸ਼ਨ ਆਪਣਾ ਰੋਲ ਪਲੇ ਕਰ ਰਹੀ ਹੈ, ਰੌਲਾ ਪਾ ਰਹੀ ਹੈ ਤੁਹਾਡੇ ਦਿਮਾਗ ਦੇ ਵਿੱਚ, ਤਾਂ ਜਿੱਦਾਂ ਮੈਂ ਕਿਹਾ ਕਿ ਨਾ ਤਾਂ ਤੁਸੀਂ ਪ੍ਰੈਜੈਂਟ ਜਾਂ ਨਾ ਤੁਹਾਨੂੰ ਇਹ ਪਤਾ ਲੱਗਦਾ ਆ ਕਿ ਮੈਂ ਇਸ ਟਾਈਮ ਕੀ ਕਰ ਰਿਹਾ। ਲਾਈਕ ਸੋ ਮੈਨੀ ਟਾਈਮਸ ਆਪਣਾ ਗੱਡੀ ਚਲਾ ਰਹੇ ਹੁੰਦੇ ਤਾਂ ਐਕਸੀਡੈਂਟ ਹੋ ਜਾਂਦੇ ਹੁੰਦੇ ਆ, ਅਤੇ ਸਾਨੂੰ ਪਤਾ ਰਿਅਲਾਈਜ਼ ਹੁੰਦਾ ਬਿਕੋਜ਼ ਵੀ ਆਰ ਨਾਟ ਬੀਂਗ ਅਟੈਂਟਿਵ। ਜਦੋਂ ਅਟੈਂਟਿਵ ਨਹੀਂ ਹੁੰਦੇ ਨਾ, ਜਦੋਂ ਸਾਡਾ ਦਿਮਾਗ ਦੇ ਵਿੱਚ ਕੁਛ ਚੱਲ ਰਿਹਾ ਹੁੰਦਾ ਤਾਂ ਓਬਵੀਅਸਲੀ ਡਿਸਟਰੈਕਟ ਹੋ ਜਾਂਦੇ ਆ, ਡਿਸਟਰੈਕਸ਼ਨ ਹੁੰਦੀ ਹੈ, ਅਤੇ ਫਿਰ ਪ੍ਰੈਜੈਂਟ ਦੇ ਵਿੱਚ ਸਾਨੂੰ ਪਤਾ ਕੀ ਲੱਗਣਾ ਕੀ ਚੱਲਦਾ ਪਿਆ ਆ। ਸੋਚ ਕੇ ਵੇਖੋ ਕੈਸੀ ਚੀਜ਼ ਹੈ ਇਮੈਜੀਨੇਸ਼ਨ, ਜੋ ਸਾਡੇ ਦਿਮਾਗ ਦੇ ਵਿੱਚ ਚੱਲ ਰਹੀ ਹੈ। ਅੱਖਾਂ ਵੇਖ ਰਹੀਆਂ ਪਰ ਤੁਸੀਂ ਵੇਖ ਨਹੀਂ ਰਹੇ ਹੈਗੇ, ਕੰਨ ਸੁਣ ਰਹੇ ਆ ਪਰ ਤੁਸੀਂ ਸੁਣ ਨਹੀਂ ਰਹੇ ਹੈਗੇ, ਬੋਲ ਰਹੇ ਹੋ ਪਰ ਤੁਹਾਨੂੰ ਪਤਾ ਨਹੀਂ ਤੁਸੀਂ ਕੀ ਬੋਲ ਰਹੇ ਹੋ, ਉਹ ਜ਼ੋਨਡ ਆਊਟ ਹੋ ਜਾਂਦੇ ਹੋ ਤੁਸੀਂ, ਉਹ ਬਲਰਡ ਇੱਕ ਨਾ ਸਿਚੁਏਸ਼ਨ ਦੇ ਵਿੱਚ ਚਲੇ ਜਾਂਦੇ ਹੋ। ਜਦ ਤੁਸੀਂ ਪ੍ਰੈਜੈਂਟ ਹੀ ਨਹੀਂ ਹੈਗੇ ਤਾਂ ਤੁਹਾਨੂੰ ਪਤਾ ਕੀ ਲੱਗੂਗਾ। ਜਿੱਦਾਂ ਆਪਾਂ ਕਈ ਵਾਰ ਸਿਆਲਾਂ ਦੇ ਦਿਨਾਂ ਦੇ ਵਿੱਚ ਜਦੋਂ ਆਪਾਂ ਗੱਡੀ ਚਲਾਉਂਦੇ ਹਾਂ ਜਾਂ ਸਾਈਕਲ ਚਲਾਉਂਦੇ ਹਾਂ ਕਿ ਦਿਖ ਰਹੀ ਹੁੰਦੀ ਹੈ ਪਰ ਧੁੰਦ ਹੈਗੇ, ਧੁੰਦਲਾ ਪਾਉਂਦੇ ਆ ਸਾਰਾ ਕੁਛ। ਇਹੀ ਇਮੈਜੀਨੇਸ਼ਨ ਸਟੇਟ ਦੇ ਵਿੱਚ ਹੁੰਦਾ ਆ, ਜਦੋਂ ਤੁਸੀਂ ਵੇਖ ਰਹੇ ਸਾਰਾ ਕੁਛ ਹੀ ਹੁੰਦੇ ਹੋ, ਸੁਣ ਸਾਰਾ ਕੁਛ ਹੀ ਰਹੇ ਹੁੰਦੇ ਹੋ, ਪਰ ਤੁਸੀਂ ਪ੍ਰੈਜੈਂਟ ਨਹੀਂ ਹੁੰਦੇ ਹੈਗੇ। ਫਿਰ ਤੁਸੀਂ ਕਹਿੰਦੇ ਹਾਂ ਉਹ ਤੂੰ ਕੀ ਕਿਹਾ, ਉਹ ਮੈਂ ਸੁਣਿਆ ਨਹੀਂ ਹੈਗਾ। ਜਾਂ ਤੁਸੀਂ ਬੋਲਤਾ ਕੁਛ ਪਰ ਤੁਹਾਨੂੰ ਪਤਾ ਨਹੀਂ ਤੁਸੀਂ ਕੀ, ਉਹਨੇ ਕਹਿਣਾ ਕੀ ਬੋਲਿਆ, ਤਾਂ ਤੁਸੀਂ ਕਹਿਣਾ ਉਹ ਮੈਨੂੰ ਪਤਾ ਨਹੀਂ ਯਾਰ ਮੈਂ ਕੀ ਬੋਲਿਆ। ਆਪਾਂ ਗੱਲ ਕਰ ਰਹੇ ਸੀ ਕਿ ਕਿੱਦਾਂ ਉਹ ਜਦੋਂ ਫੇਵਰਡ ਜਾਂ ਅਨਫੇਵਰਡ ਉਹ ਸਟੋਰੀ ਦਾ ਰਿਜ਼ਲਟ ਦਿੰਦੀ ਹੈ, ਫਿਰ ਉਹਨੂੰ ਤੁਸੀਂ ਕੀ ਕਰਦੇ ਹੋ, ਉਹਨੂੰ ਫਿਰ ਆਪਣੀ ਮੈਮਰੀ 'ਚ ਸਟੋਰ ਕਰ ਲੈਂਦੇ ਹੋ। ਓਬਵੀਅਸਲੀ ਨੌਲੇਜ ਵਾਂਗ ਸਟੋਰ ਕਰਦੇ ਹੋ, ਕਿਉਂਕਿ ਹੁਣ ਉਹ ਤੁਹਾਨੂੰ ਪਤਾ ਲੱਗ ਗਿਆ ਕਿਸੇ ਚੀਜ਼ ਬਾਰੇ, ਤੁਸੀਂ ਉਹਦੀ ਆਊਟਕਮ ਕੱਢ ਲਈ ਹੈ। ਇਮੈਜੀਨੇਸ਼ਨ ਦਾ ਕਿੰਨਾ ਵੱਡਾ ਇਫੈਕਟ ਆ ਕਿ ਰਿਐਲਿਟੀ ਤੋਂ ਕਿੰਨਾ ਦੂਰ ਲੈ ਕੇ ਜਾਂਦਾ ਆ, ਕਿ ਈਵਨ ਦੋ ਰੀਅਲ ਲਾਈਫ ਦੇ ਵਿੱਚ ਤੁਹਾਨੂੰ ਵੇਖਣ ਵਾਸਤੇ ਅੱਖਾਂ ਚਾਹੀਦੀਆਂ, ਪਰ ਤੁਸੀਂ ਸਾਈਕੋਲੋਜੀਕਲ ਲਾਈਫ ਦੇ ਵਿੱਚ ਜਾਂਦੇ ਹੋ, ਨਾ ਤੁਹਾਨੂੰ ਅੱਖਾਂ ਦੀ ਲੋੜ ਹੁੰਦੀ ਹੈ ਵੇਖਣ ਵਾਸਤੇ, ਨਾ ਤੁਹਾਨੂੰ ਮੂੰਹ ਦੀ ਲੋੜ ਹੁੰਦੀ ਹੈ ਬੋਲਣ ਵਾਸਤੇ, ਨਾ ਤੁਹਾਨੂੰ ਕੰਨਾਂ ਦੀ ਲੋੜ ਹੈ ਸੁਣਨ ਵਾਸਤੇ। ਦਿਮਾਗ ਦੇ ਵਿੱਚ ਸਾਰਾ ਕੁਝ ਹੀ ਚੱਲੀ ਜਾ ਰਿਹਾ, ਨਾ ਤੁਸੀਂ ਬੋਲ ਰਹੇ ਹੋ, ਨਾ ਤੁਸੀਂ ਅੱਖਾਂ ਨਾਲ ਉਹ ਵੇਖ ਰਹੇ ਹੋ, ਦਿਮਾਗ ਦੇ ਵਿੱਚ ਚੱਲ ਰਿਹਾ ਸਾਰਾ ਕੁਛ। ਬਸ ਗੱਲ ਜੋ ਸਮਝਣ ਵਾਲੀ ਹੈ ਉਹ ਇਹ ਹੈ ਕਿ ਜਿਹੜਾ ਕੁਛ ਵੀ ਅਸੀਂ ਉਹ ਪ੍ਰੋਸੈਸ ਕੀਤਾ ਆ, ਵੇਖ ਕੇ ਜਾਂ ਸੁਣ ਕੇ ਜਾਂ ਫੀਲ ਕਰਕੇ, ਜਿੱਦਾਂ ਵੀ ਅਸੀਂ ਦਿਮਾਗ ਦੇ ਵਿੱਚ ਬਿਠਾਇਆ, ਉਹਨੂੰ ਬਿਠਾ ਕੇ ਫਿਰ ਉਹਨੂੰ ਜਿੰਨੀ ਕੁ ਸਾਨੂੰ ਨੌਲੇਜ ਸੀਗੀ ਉਸ ਹਿਸਾਬ ਨਾਲ ਅਸੀਂ ਸੋਚਿਆ, ਸੋਚ ਸਾਚ ਕੇ ਸਾਰਾ ਕੁਛ ਉਹਨੂੰ ਸਟੋਰ ਕੀਤਾ ਆ। ਹੁਣ ਉਹੀ ਸਟੋਰ ਜਿਹੜੀ ਮੈਮਰੀ ਹੈ ਉਹ ਫਿਰ ਅਸੀਂ ਕਿਸੇ ਨੂੰ ਦੱਸਣੀ ਵੀ ਤਾਂ ਹੈ, ਕਿਸੇ ਨਾਲ ਸ਼ੇਅਰ ਵੀ ਤਾਂ ਕਰਨੀ ਹੈ। ਇੱਦਾਂ ਕੰਸੈਪਟ ਚੱਲਦਾ ਆ। ਗੱਲ ਸਿਰਫ ਇੰਨੀ ਹੈ ਕਿ ਜਿੰਨਾ ਚਿਰ ਤੇ ਸਾਰਾ ਕੁਝ ਤੁਹਾਡੀ ਸਾਈਕੋਲੋਜੀਕਲ, ਤੁਹਾਡੀ ਲਾਈਫ ਦੇ ਤੁਹਾਡੇ ਦਿਮਾਗ ਦੇ ਵਿੱਚ ਚੱਲ ਰਿਹਾ ਸੀਗਾ ਤਾਂ ਐਵਰੀਥਿੰਗ ਵਾਜ਼ ਫਾਈਨ। ਹੁਣ ਜਦ ਇਹ ਸਟੋਰ ਕੀਤੀ ਹੋਈ ਨੌਲੇਜ ਜਾਂ ਦਾ ਥੋਟ ਤੁਸੀਂ ਕਿਸੇ ਅੱਗੇ ਪੇਸ਼ ਕਰਦੇ ਹੋ, ਕਿਸੇ ਅੱਗੇ ਰੱਖਦੇ ਹੋ, ਤਾਂ ਓਬਵੀਅਸ ਜੀ ਗੱਲ ਆ ਉਹਦੀ ਇਮੈਜੀਨੇਸ਼ਨ ਨਾਲ, ਉਹਦੀ ਨੌਲੇਜ ਨਾਲ ਉਹਦਾ ਥੋਟ ਪ੍ਰੋਸੈਸ ਵੱਖਰਾ ਆ। ਉਹਨੇ ਜੋ ਕਹਿਣਾ ਆ ਉਹ ਵੱਖਰਾ ਆ, ਜੋ ਮੈਂ ਕਹਿਣਾ ਆ, ਜੋ ਮੈਂ ਸੋਚਿਆ ਉਹ ਵੱਖਰਾ ਆ।
ਹੈਗਾ ਦੋਨਾਂ ਦਾ ਸਿਸਟਮ ਪ੍ਰੋਸੈਸ ਸੇਮ ਆ, ਜਿੱਦਾਂ ਮੈਂ ਇਮੈਜਿਨ ਕੀਤਾ ਉੱਦਾਂ ਹੀ ਉਹਨੇ ਇਮੈਜਿਨ ਕੀਤਾ, ਪਰ ਕੀ ਆ ਫਰਕ ਸਿਰਫ ਇੱਥੇ ਆ ਗਿਆ ਕਿ ਦੋਨਾਂ ਦੀ ਸਟੋਰੀ 'ਚ ਵੀ ਡਿਫਰੈਂਸ ਹੋ ਗਈ ਹੋਊਗਾ ਕਿਉਂਕਿ ਵੀ ਆਰ ਡਿਫਰੈਂਟ ਇਨ ਦੈਟ ਵੇ। ਹੁਣ ਜਦ ਮੈਂ ਇਹ ਗੱਲ ਕਰਦਾ ਕਿ ਇਨ ਦੈਟ ਵੇ, ਇਹਦੇ ਵਿੱਚ ਸਿਰਫ ਇਹੀ ਗੱਲ ਹੁੰਦੀ ਹੈ ਕਿਉਂਕਿ ਸਾਡੇ ਇਹੀ ਥਾਟ ਪ੍ਰੋਸੈਸ ਨਾਲ ਚੱਲਦੇ ਆ, ਥਾਟ ਨਾਲ ਸਟੋਰ ਕੀਤੀ ਹੋਈ ਨੌਲੇਜ 'ਤੇ ਚੱਲਦੇ ਆ, ਨੌਲੇਜ ਦੇ ਚੱਲਣ ਨਾਲ ਸਾਡੇ ਐਕਸਪੀਰੀਅੰਸ ਵੱਖਰੇ ਹੁੰਦੇ ਆ, ਕਿਸੇ ਨੂੰ ਜ਼ਿਆਦਾ ਐਕਸਪੀਰੀਅੰਸ ਹੋਇਆ ਹੁੰਦਾ, ਕਿਸੇ ਨੂੰ ਘੱਟ ਹੁੰਦਾ। ਮੇਨ ਰੂਟਸ ਸੋਚਣ ਤੇ ਕੰਮ ਕਰਨ ਦੇ ਹੁੰਦਾ ਉਹੀ ਕੁਛ ਹੀ ਹੈ, ਬਸ ਸਿਰਫ ਫਰਕ ਇੰਨਾ ਆ ਜਾਂਦਾ ਹੈ ਕਿ ਉਹਨੂੰ ਜ਼ਿਆਦਾ ਐਕਸਪੀਰੀਅੰਸ ਆ, ਮੈਨੂੰ ਘੱਟ ਐਕਸਪੀਰੀਅੰਸ ਆ। ਹੁਣ ਜਿੰਨੀ ਕੁ ਕਿਸੇ ਦੀ ਨੌਲੇਜ ਆ, ਮੈਂ ਜਿੱਦਾਂ ਮੈਂ ਕਹਿ ਕੇ ਹਟਿਆ, ਉਸ ਹਿਸਾਬ ਨਾਲ ਹੀ ਨੇ ਕੋਈ ਚੀਜ਼ ਵੇਖਣੀ ਹੈ, ਉਸ ਹਿਸਾਬ ਨਾਲ ਹੀ ਉਹਨੇ ਕੁਛ ਚੀਜ਼ ਨੂੰ ਸਮਝਣਾ ਆ। ਹੁਣ ਜਦ ਮੈਂ ਗੱਲ ਕਰਦਾ ਹਾਂ ਕਿ ਅਸੀਂ ਉਹਨਾਂ ਕੋਈ ਸੋਚਣਾ ਹੁੰਦਾ ਜਿੰਨੀ ਕਿ ਸਾਡੀ ਇਮੈਜੀਨੇਸ਼ਨ, ਜਿੰਨੀ ਕਿ ਸਾਡੀ ਸੋਚ ਹੈ, ਜਿੰਨੀ ਕਿ ਸਾਡੀ ਉਸ ਤੱਕ ਪਹੁੰਚ ਆ। ਹੁਣ ਪਿੱਛੇ ਜੇ ਇੱਕ ਮੂਵੀ ਆਈ ਸੀਗੀ, ਮੂਵੀ ਕਿਹੜੀ ਆਈ ਸੀਗੀ, ਪ੍ਰੋਸਟੀਟਿਊਸ਼ਨ ਬਾਰੇ ਮੂਵੀ ਸੀਗੀ, ਹੈ ਨਾ। ਹੁਣ ਇੱਕ ਡਾਇਰੈਕਟਰ ਦਾ ਕੰਮ ਆ ਮੂਵੀ ਨੂੰ ਬਣਾਉਣਾ, ਰਾਈਟ। ਉਹਨੇ ਆਪਣੀ ਇਮੈਜੀਨੇਸ਼ਨ ਨਾਲ ਉਹਨੂੰ ਜਿੰਨੀ ਕੁ ਨੌਲੇਜ ਹੈ, ਉਹਨੇ ਜਿੰਨਾ ਕੁ ਕਲੈਕਟ ਕਰ ਸਕਿਆ, ਉਹਨੇ ਆਪਣੇ ਵਿੱਚ ਥੋਟ ਪਾ ਕੇ ਇੱਕ ਮੂਵੀ ਤਿਆਰ ਕੀਤੀ ਹੈ। ਹੁਣ ਉਹਨੇ ਮੂਵੀ ਤਿਆਰ ਕੀਤੀ ਹੈ, ਉਹਨੂੰ ਰੀਅਲ ਲਾਈਫ ਦਾ ਕੋਈ ਐਕਸਪੋਜ਼ਰ ਨਹੀਂ ਹੈਗਾ, ਕਿਸੇ ਦੀ ਰੀਅਲ ਲਾਈਫ ਦੇ ਵਿੱਚ ਕੀ ਬੀਤਿਆ, ਕੀ ਚੱਲ ਰਿਹਾ ਉਹਨੂੰ ਕੁਛ ਪਤਾ ਨਹੀਂ ਹੈਗਾ, ਬਟ ਉਹਨੇ ਆਪਣੀ ਥੋਟ ਇਮੈਜੀਨੇਸ਼ਨ ਨਾਲ ਉਹਦੇ ਸਾਰਾ ਕੁਛ ਜੋ ਉਹਨੇ ਪੜ੍ਹਿਆ ਲਿਖਿਆ ਸੁਣਿਆ ਉਸ ਹਿਸਾਬ ਨਾਲ ਇੱਕ ਮੂਵੀ ਤਿਆਰ ਕਰਤੀ। ਬੰਦੇ ਦੀ ਇਮੈਜੀਨੇਸ਼ਨ ਜਿਹਨੇ ਮੂਵੀ ਬਣਾਈ ਆ, ਇਟਸ ਵੈਰੀ ਗੁੱਡ, ਉਹਨੇ ਆਪਣੀ ਇਮੈਜੀਨੇਸ਼ਨ ਨਾਲ ਮੂਵੀ ਤਿਆਰ ਕੀਤੀ, ਇਹੀ ਲੋਕਾਂ ਨੇ ਮੂਵੀ ਵੇਖੀ। ਹੁਣ ਇੱਕ ਪ੍ਰੋਸਟੀਟਿਊਟ ਬਾਰੇ ਮੂਵੀ ਬਣੀ ਹੋਈ ਹੈ, ਡੈਂਸਰਸ ਨੇ ਉਹਨਾਂ ਬਾਰੇ ਮੂਵੀ ਬਣੀ ਹੋਈ ਹੈ, ਦੇयर ਇਜ਼ ਨਥਿੰਗ ਟੂ ਗਲੋਰੀਫਾਈ ਇਨ ਦੈਟ ਮੂਵੀ, ਨਥਿੰਗ, ਬਟ ਵੀ ਪੀਪਲ ਗੋਟ ਸੋ ਇੰਪ੍ਰੈਸਡ ਜਸਟ ਬਾਏ ਉਹਨੇ ਕਿੱਦਾਂ ਉਹ ਮੂਵੀ ਨੂੰ ਬਣਾ ਕੇ ਪੇਸ਼ ਕੀਤਾ ਆ, ਜਿੱਦਾਂ ਉਹ ਨੱਚ ਰਹੀ ਹੈ, ਜਿੱਦਾਂ ਉਹ ਡੈਂਸਰਸ ਹਿਲਾ ਰਹੀਆਂ। ਉਹਦੀ ਇੰਨੀ ਪਾਵਰ ਹੈ ਉਹ ਬੰਦੇ ਦੀ ਕਿ ਉਹਨੇ ਇਮੈਜੀਨੇਸ਼ਨ ਨਾਲ ਇੱਕ ਮੂਵੀ ਬਣਾਈ, ਸਾਡੇ ਅੱਗੇ ਪੇਸ਼ ਕੀਤੀ। ਅਸੀਂ ਬਿਨ ਸੋਚੇ ਸਮਝੇ ਉਸ ਚੀਜ਼ ਨੂੰ ਅਸੀਂ ਇੰਨਾ ਕੁ ਗਲੋਰੀਫਾਈ ਕਰ ਰਹੇ ਹਾਂ, ਇੰਨੇ ਕੁ ਉਹਦੇ ਉੱਪਰ ਪੋਸਟਾਂ ਕਰ ਰਹੇ ਹਾਂ, ਉਹਨੂੰ ਸ਼ੇਅਰ ਕਰ ਰਹੇ ਹਾਂ, ਓਹੋ ਦਿਸ ਇਜ਼ ਵੈਰੀ ਗੁੱਡ। ਰੀਅਲ ਲਾਈਫ ਦੇ ਵਿੱਚ ਨਾ ਤੁਹਾਨੂੰ ਪਤਾ ਆ ਨਾ ਉਹਨੂੰ ਪਤਾ ਹੈ, ਬੜੇ ਪੁਰਾਣੀ ਗੱਲਾਂ ਨੇ, ਹੈ ਨਾ। ਪਰ ਗੱਲ ਇਮੈਜੀਨੇਸ਼ਨ ਦੀ ਮੈਂ ਕਰਦਾ ਹਾਂ। ਕਿਸੇ ਨੂੰ ਹੁਣ ਤੁਸੀਂ ਇਮੈਜਿਨ ਕਰਕੇ ਵੇਖੋ, ਉਹ ਡੈਂਸਰ ਜਿਹੜੇ ਪ੍ਰੋਸਟੀਟਿਊਟ ਸੀਗੇ, ਦੇ ਵਿਲ ਹੈਵ ਸੈਕਸ ਵਿਦ ਮੈਨੀ ਅਦਰ ਪੀਪਲ, ਉਹਨਾਂ ਨੇ ਕੀਤਾ ਹੋਣਾ, ਉਹਨਾਂ ਨੇ ਸਾਰਾ ਕੁਛ ਕਰਨਾ ਪੈਂਦਾ ਆ। ਹੁਣ ਕਿਸੇ ਦਾ ਕੀ ਜੀਅ ਕਰਦਾ ਕਿ ਆਪਣਾ ਸਰੀਰ ਵੇਚੇ, ਕਿਸੇ ਦਾ ਜੀਅ ਕਰਦਾ 15 ਬੰਦੇ ਨਾਲ ਸੋਵੇਂ, ਉਹਨਾਂ ਨੂੰ ਬਿਮਾਰੀਆਂ, ਉਹਨਾਂ ਦੀ ਕੀ ਮਜਬੂਰੀਆਂ ਰਹੀਆਂ ਹੋਣੀਆਂ, ਇਸ ਚੀਜ਼ ਬਾਰੇ ਫਿਲਮ 'ਚ ਥੋੜ੍ਹੀ ਦੱਸਿਆ ਜਾਊਗਾ। ਅਸੀਂ ਸਾਡੇ ਦਿਮਾਗ ਦੀ ਕੈਪੈਸਿਟੀ ਇੰਨੀ ਕੋਈ ਹੈ, ਅਸੀਂ ਸੋਚਦੇ ਹਾਂ ਕਿ ਉਹ ਵਾਓ ਦਿਸ ਇਜ਼ ਸਮਥਿੰਗ ਟੂ ਗੁੱਡ, ਉਹਨਾਂ ਨੇ ਵੱਡੇ ਵੱਡੇ ਪਰਦੇ ਲਾ ਤੇ ਇਹ ਸੋਚਿਆ ਉਹ ਰਾਜੇ ਰਾਣੀਆਂ ਵਾਂਗ ਰਹਿੰਦੇ ਸੀਗੇ। ਦੇਅਰ ਇਜ਼ ਨਥਿੰਗ ਲਾਈਕ ਦੈਟ। ਹੁਣ ਸਾਡੀ ਇਹ ਬੇਵਕੂਫੀਆਂ ਬਣ ਚੁੱਕੀਆਂ, ਅਸੀਂ ਆਪਣੇ ਨਾਲ ਓਰੀਜਨੈਲਿਟੀ ਨਾਲ ਕੋਈ ਸੋਚਦੇ ਨਹੀਂ ਹੈਗੇ। ਜਿੱਦਾਂ ਕੋਈ ਸਾਨੂੰ ਕਿਸੇ ਨੇ ਸਿਖਾਇਆ ਜਾਂਦਾ, ਸਮਝਾਇਆ ਜਾਂਦਾ, ਅਸੀਂ ਲੋਕਾਂ ਤੋਂ ਇੰਪ੍ਰੈਸ ਹੋ ਕੇ ਫਿਰ ਓਨੀ ਕੁ ਗੱਲ ਕਰ ਦਿੰਦੇ ਹਾਂ, ਉਹਦੇ ਨਾਲ ਹੀ ਅਸੀਂ ਬੜੇ ਜ਼ਿਆਦਾ ਇੰਪ੍ਰੈਸ ਹੋ ਜਾਂਦੇ ਹਾਂ, ਅਸੀਂ ਹੱਸਣ ਕੁੱਦਣ ਲੱਗ ਜਾਂਦੇ ਹਾਂ। ਸਟੋਰੀਆਂ ਹੈ ਨਾ, ਅੱਜ ਕੱਲ੍ਹ ਸੋਸ਼ਲ ਮੀਡੀਆ ਜ਼ਮਾਨਾ ਹੈ, ਅਸੀਂ ਉਹ ਅੱਗ ਵਾਂਗ ਗੱਲ ਫੈਲਦੀ ਹੈ, ਮਾੜੀ ਜਿਹੀ ਸਟੋਰੀ ਤੁਸੀਂ ਪਾਓ ਤਾਂ ਉਹ ਸਾਰਾ ਕੁਛ ਅੱਗੇ ਸ਼ੇਅਰ ਹੋ ਜਾਂਦਾ। ਪਰ ਮੈਂ ਗੱਲ ਫਿਰ ਉੱਥੇ ਹੀ ਕਰਦਾ ਹਾਂ ਕਿ ਕਿੱਦਾਂ ਅਸੀਂ ਇਮੈਜੀਨੇਸ਼ਨ ਨਾਲ ਇੰਪ੍ਰੈਸ ਹੋ ਜਾਂਦੇ ਹਾਂ ਬਿਨ ਸੋਚੇ ਸਮਝੇ। ਅਸੀਂ ਫਿਰ ਉੱਥੇ ਜਾ ਕੇ ਉਹ ਇਸ ਏਰੀਏ ਦੀਆਂ ਉਹ ਜਿਹੜਾ ਪਹਿਲਾਂ ਜ਼ਮਾਨੇ 'ਚ ਰਿਹਾ ਹੁੰਦਾ ਸੀ ਉਹਨੂੰ ਫਿਰ ਮੈਂ ਦੇਖਿਆ, ਸਾਰਾ ਕੁਝ ਦੇਖਦਾ ਹਾਂ, ਬਟ ਇਟਸ ਰੀਅਲੀ ਸੈਡ ਦੈਟ ਸਾਡਾ ਥੋਟ ਪ੍ਰੋਸੈਸ ਨੇ ਸਾਨੂੰ ਇੰਨਾ ਕੁ ਪਾਗਲ ਕਰ ਛੱਡਿਆ ਹੈ ਕਿ ਸਾਨੂੰ ਇਹਨਾਂ ਗੱਲਾਂ ਬਾਰੇ ਪਤਾ ਹੀ ਨਹੀਂ ਲੱਗਦਾ, ਅਸੀਂ ਡੀਪ ਹੀ ਨਹੀਂ ਜਾਂਦੇ ਇਹਨਾਂ ਗੱਲਾਂ ਦੇ ਵਿੱਚ। ਇੱਦਾਂ ਦੀ ਮੈਂ ਬੜੀ ਐਗਜ਼ਾਮਪਲ ਦੇ ਦਿੰਦਾ ਕਿੱਦਾਂ ਅਸੀਂ ਇਮੈਜਿਨ ਕਰ ਕਰਕੇ ਆਪਣਾ ਬੇੜਾ ਗਰਕ ਕੀਤਾ ਹੋਇਆ ਹੈ। ਬਟ ਉਸ ਤੋਂ ਪਹਿਲਾਂ ਇੱਕ ਨਿੱਕੀ ਜਿਹੀ ਮੈਂ ਗੱਲ ਸੋਚਦਾ ਸੀਗਾ, ਜਦੋਂ ਮੈਂ ਇਹ ਸੈਂਸਸ ਬਾਰੇ, ਬਾਡੀ ਪਾਰਟਸ ਬਾਰੇ, ਇਹਨਾਂ ਗੱਲਾਂ ਬਾਰੇ ਸੋਚਦਾ ਸੀ ਕਿ ਇਹ ਥਰੂ ਅਸੀਂ ਇਮੈਜਿਨ ਕਰਦੇ ਹਾਂ ਚੀਜ਼ਾਂ, ਅਤੇ ਮੈਂ ਸੋਚਿਆ ਕਿ ਇਹ ਅਸੀਂ ਵੇਖਣ ਨਾਲ ਪਿਕਚਰਸ ਬਣਾਉਂਦੇ ਹਾਂ, ਅਤੇ ਜਿਹੜੇ ਬੰਦੇ ਵੇਖ ਨਹੀਂ ਸਕਦੇ ਉਹਨਾਂ ਦਾ ਕੀ, ਰਾਈਟ। ਕਿਸੇ ਨੂੰ ਟੱਚ ਕਰਕੇ ਆਪਣੇ ਦਿਮਾਗ 'ਚ ਇਹ ਚੀਜ਼ਾਂ ਇਮੈਜਿਨ ਕਰਦੇ ਹਾਂ, ਜਿਹੜੇ ਬੰਦਿਆਂ ਕੋਲ ਹੱਥ ਪੈਰ ਨਹੀਂ ਹੈਗੇ ਉਹਨਾਂ ਦਾ ਕੀ, ਜਿਹੜੇ ਬੰਦੇ ਬੋਲ ਨਹੀਂ ਸਕਦੇ, ਇਹਦਾ ਨਹੀਂ ਪਤਾ ਕਿਵੇਂ ਬੋਲੀ ਦਾ ਆ, ਕੀ ਹੁੰਦਾ ਹੈ, ਸੁਣ ਨਹੀਂ ਸਕਦੇ ਕੰਨਾਂ ਨਾਲ, ਉਹਨਾਂ ਨੂੰ ਆਵਾਜ਼ ਦਾ ਫਿਰ ਕੀ, ਕਿਉਂਕਿ ਆਵਾਜ਼ ਫਿਰ ਚਲਾ ਨਹੀਂ ਸਕਦੇ। ਜਿਹੜਾ ਦਿਮਾਗ 'ਚ ਆਵਾਜ਼ ਨਹੀਂ ਚੱਲੂਗੀ ਤਾਂ ਉਹ ਫਿਰ ਕਿੱਦਾਂ ਇਮੈਜਿਨ ਕਰਨਗੇ। ਜਿਹੜੇ ਨੋਰਮਲ ਬੰਦਾ ਆ ਉਹਦੇ ਕੋਲ ਤਾਂ ਸਾਰਾ ਕੁਛ ਹੈਗਾ ਆ ਨਾ। ਹੁਣ ਇਹ ਸੋਚੋ, ਜੇ ਸਾਨੂੰ ਚੀਜ਼ਾਂ ਸਾਡੇ 'ਤੇ ਇੰਪ੍ਰੈਸ਼ਨ ਪਾਉਂਦੀਆਂ, ਸਾਨੂੰ ਇਮੈਜੀਨੇਸ਼ਨ 'ਤੇ ਸਾਡੇ ਐਂਕਰ ਕਰਦੀਆਂ, ਤਾਂ ਇਹਨਾਂ ਤੋਂ ਬਗੈਰ ਬੰਦਾ ਜਿਹੜਾ ਹੈਗਾ ਆ ਕਿ ਇਜ਼ ਹੀ ਲਿਵਿੰਗ ਅ ਗੁੱਡ ਲਾਈਫ, ਇਜ਼ ਹੀ ਨਾਟ ਸਟਰਗਲਿੰਗ, ਇਜ਼ ਹੀ ਬੈਟਰ ਦੈਨ ਅਸ, ਯੂ ਮਸਟ ਆਸਕ ਦੈਟ, ਰਾਈਟ। ਜੇ ਇਹ ਚੀਜ਼ਾਂ ਸਾਨੂੰ ਲੀਡ ਕਰਦੀਆਂ, ਸਾਡੀ ਅੱਖਾਂ ਸਾਨੂੰ ਲੀਡ ਕਰਦੀਆਂ, ਕੰਨ ਲੀਡ ਕਰਦੇ ਆ, ਸਾਡਾ ਬੋਲਣਾ ਲੀਡ ਕਰਦਾ ਆ, ਸਾਡੇ ਹੱਥ ਪੈਰ ਸੈਂਸਿਸ ਲੀਡ ਕਰਦੇ ਆ, ਪਰ ਜਿਨ੍ਹਾਂ ਕੋਲ ਚੀਜ਼ਾਂ ਨਹੀਂ ਹੈਗੀਆਂ ਕਿ ਦੇ ਲਿਵਿੰਗ ਅ ਬੈਟਰ ਲਾਈਫ ਦੈਨ ਅਸ? ਨੋ, ਈਵਨ ਦੇ ਆਰ ਨਾਟ, ਬਿਕੋਜ਼ you know why? Because we are human. ਦਿਮਾਗ ਦੇ ਸਭ ਦੇ ਵਿੱਚ ਥੋਟ ਪ੍ਰੋਸੈਸ ਹੀ ਹੈ। ਇਹੋ ਜਿਹਾ ਕੋਈ ਬੰਦਾ ਤਾਂ ਹੋ ਨਹੀਂ ਨਾ ਸਕਦਾ ਜਿਹਦੇ ਕੋਲ ਹੱਥ ਪੈਰ ਵੀ ਨਾ, ਇਹ ਸਾਰੀਆਂ 5 ਚੀਜ਼ਾਂ ਹੀ ਨਾ ਹੋਣ। ਜੇ ਉਹ ਹੋਊਗਾ ਵੀ ਤਾਂ ਫਿਰ ਉਹਨੇ ਵਿਚਾਰੇ ਨੇ ਸੋਚ ਵੀ ਲਿਆ ਤਾਂ ਨਾ ਸੋਚਿਆ ਉਹਦਾ ਕੀ ਫਾਇਦਾ।
ਗੱਲ ਸਿਰਫ ਇੰਨੀ ਹੈ ਕਿ ਜਿਹੜੇ ਹੀ ਥਾਟ ਪ੍ਰੋਸੈਸ ਨਾਲ ਸੋਚਦੇ ਆ, ਜਿਹੜੇ ਨਾਲ ਅਸੀਂ ਇਮੈਜਿਨ ਕਰਦੇ ਆ, ਉਹਨੂੰ ਫੜਿਆ ਜਾਵੇ। ਜੇ ਤੁਸੀਂ ਉਹਨੂੰ ਫੜ ਲਓ ਨਾ ਉੱਥੇ ਹੀ, then you will be able to finish it off right there. The imagination, a normal person doesn't need imagination in a normal life. Day to day ਦੇ ਵਿੱਚ ਇਹਦੀ ਕੋਈ ਲੋੜ ਹੀ ਨਹੀਂ ਹੈਗੀ, ਪਰ ਸਾਡੀ ਨੌਲੇਜ, ਸਾਡੀ ਐਜੂਕੇਸ਼ਨ, ਸਾਡੀ ਕੰਡੀਸ਼ਨਿੰਗ ਇੱਦਾਂ ਦੀ ਹੈ, ਅਸੀਂ ਵਾਰ-ਵਾਰ ਫਿਰ ਉੱਥੇ ਹੀ ਆ ਜਾਂਦੇ ਹਾਂ। ਉਹ ਹੁਣ ਮੈਂ ਇਸ ਬਾਰੇ ਮੈਂ ਗੱਲ ਉਹੀ ਹੈ ਨਾ ਕਿ ਇਸ ਬਾਰੇ ਹੁਣ ਮੈਂ ਗੱਲ ਕਰਨੀ ਚਾਹੁੰਦਾ ਕਿ ਸਾਡੇ ਕੋਲ ਸਾਡੀ ਐਜੂਕੇਸ਼ਨ ਕੀ ਹੈ, ਸਾਡੀ ਨੌਲੇਜ ਕੀ ਹੈ, ਕਿੱਥੋਂ ਅਸੀਂ ਸਾਰਾ ਕੁਝ ਸਿੱਖ ਕੇ ਆਏ ਹਾਂ, ਕਿੱਦਾਂ ਸਾਨੂੰ ਸਿਖਾਇਆ ਗਿਆ ਆ। ਇਹ ਬੜਾ ਜ਼ਰੂਰੀ ਹੈ। ਇਮੈਜੀਨੇਸ਼ਨ ਸਾਡੇ ਕਿਵੇਂ ਦਿਮਾਗ 'ਚ ਸਾਡੇ 'ਚ ਆਈ ਹੈ, ਕੰਡੀਸ਼ਨਿੰਗ ਨਾਲ ਆਈ ਹੈ, ਥਾਟ ਪ੍ਰੋਸੈਸ ਨਾਲ ਆਈ ਹੈ, escape plans ਥਰੂ ਆਈ ਹੈ, ਜੋ ਸਾਨੂੰ ਸਿਖਾਇਆ ਗਿਆ। ਕੀ ਸਿਖਾਇਆ ਗਿਆ ਸਾਨੂੰ ਇਹ ਗੱਲ ਬਾਰੇ। ਹੁਣ ਜੇ ਕੋਈ ਸਾਨੂੰ ਕਹਿੰਦਾ ਕਿ ਤੇਰੇ ਮਾਂ ਪਿਓ ਨੇ, ਸਾਡੇ ਮਾਂ ਪਿਓ ਨੇ ਪਹਿਲਾਂ ਇਹ ਕੀਤਾ ਸੀਗਾ, ਆਹ ਕੁੜੀਆਂ ਨੇ ਪਹਿਲਾਂ ਇਹ ਕੀਤਾ ਸੀ, ਹੁਣ ਉਹ ਕਰਨ ਤਾਂ ਚੰਗੀਆਂ ਰਹਿਣਗੀਆਂ, ਨੋ, ਉਹ ਤਾਂ ਫਿਰ ਉੱਥੇ ਆ ਗਿਆ ਨਾ ਜੋ ਹੁਣ ਸਿਖਾਇਆ ਗਿਆ। ਹੁਣ ਨਵਾਂ ਯੁੱਗ ਆ, ਨਵੇਂ ਯੁੱਗ ਦੇ ਵਿੱਚ ਸਾਰਾ ਕੁਛ ਨਵਾਂ ਹੀ ਚੱਲੇਗਾ। ਇਹ ਸਾਨੂੰ ਵੇਖਣਾ ਪੈਣਾ ਹੈ ਅੱਖਾਂ ਖੋਲ੍ਹ ਕੇ। ਜੇ ਅਸੀਂ ਵੇਖਾਂਗੇ ਨਹੀਂ, we will get stuck and we will get stuck so badly that we will have no way out। ਮੈਂ ਇਸ ਚੀਜ਼ ਦੀ ਗੱਲ ਕਰਦਾ ਹਾਂ, ਵਾਰ-ਵਾਰ ਮੈਂ ਇਹ ਰਿਪੀਟ 'ਤੇ ਗੱਲਾਂ ਕਰਦਾ ਕਿ ਜਿੰਨਾ ਚਿਰ ਸਾਡਾ ਥਾਟ ਪ੍ਰੋਸੈਸ ਚੱਲਦਾ ਆ, ਥਾਟ ਪ੍ਰੋਸੈਸ ਨੇ ਹੀ ਸਾਨੂੰ ਇੱਥੇ ਖੜ੍ਹਾ ਕੀਤਾ ਆ ਕੇ ਕਿ ਅਸੀਂ ਇਮੋਸ਼ਨਸ ਰੱਖ ਲਏ ਆਪਣੇ ਕੋਲ, ਅਸੀਂ escape plans ਰੱਖ ਲਏ ਆਪਣੇ ਕੋਲ, ਇਮੈਜੀਨੇਸ਼ਨ ਵਾੜ ਲਈ। ਹੋਰ ਬੜੇ escape plans ਹੈ, ਮੈਂ ਸਭ ਬਾਰੇ ਗੱਲ ਕਰੂੰਗਾ। ਜਦੋਂ ਅਸੀਂ ਇਮੈਜੀਨੇਸ਼ਨ ਤੱਕ ਆਉਂਦੇ ਹਾਂ ਨਾ, ਫਿਰ ਸਾਨੂੰ ਇਹ ਬੜਾ ਜ਼ਰੂਰੀ ਹੋ ਜਾਂਦਾ ਕਿ ਅਸੀਂ ਸਿੱਖੇ ਕੀ ਹਾਂ, ਸਾਡੀ ਐਜੂਕੇਸ਼ਨ ਕੀ ਹੈ, ਸਾਡੀ ਨੌਲੇਜ ਕੀ ਹੈ, ਸਾਨੂੰ ਸਿਖਾਇਆ ਕੀ ਗਿਆ ਹੈ। ਇਹ ਬੜਾ ਜ਼ਰੂਰੀ ਹੈ। ਜੇ ਆਪਾਂ ਇਮੈਜੀਨੇਸ਼ਨ ਨੂੰ ਫਿਨਿਸ਼ ਨਹੀਂ ਕਰਾਂਗੇ, ਲਾਈਕ ਆਈ ਸੈਡ ਆਲਵੇਜ਼ ਸੇ, ਇਮੈਜੀਨੇਸ਼ਨ ਜ਼ਰੂਰੀ ਹੈ, ਪੜ੍ਹਾਈ ਜ਼ਰੂਰੀ ਹੈ, ਪਰ ਨੋਰਮਲ ਜਿਹੜੀ ਲਾਈਫ ਦੇ ਵਿੱਚ ਜੇ ਤੁਸੀਂ ਅੱਗੇ ਕੈਰੀਅਰ ਵਾਈਜ਼ ਵਧਣਾ ਚਾਹੁੰਦੇ ਹੋ, ਜੇ ਕੋਈ ਉਹ ਸਾਡੇ ਪੈਰਾਮੀਟਰਸ ਬਣੇ ਹੋਏ ਆ, ਉਹਦਾ ਨਾ ਥਰੂ ਹੀ ਅਸੀਂ ਡਾਕਟਰ ਬਣ ਸਕਦੇ ਹਾਂ, ਉਹਨਾਂ ਥਰੂ ਹੀ ਅਸੀਂ ਇੰਜੀਨੀਅਰ ਬਣ ਸਕਦੇ ਹਾਂ, ਉਹਦੇ ਲਈ ਉਹ ਜ਼ਰੂਰੀ ਹੈ। ਪਰ ਨੋਰਮਲ ਲਾਈਫ ਦੇ ਵਿੱਚ ਇਹ ਨਹੀਂ ਜ਼ਰੂਰੀ। ਸਾਰਾ ਦਿਨ ਦਿਮਾਗ ਦੇ ਵਿੱਚ ਇਹੀ ਇਮੈਜਿਨ ਕਰਕੇ ਰਹੀ ਜਾਣਾ, ਅਸੀਂ ਅੰਦਰ ਇੱਕ ਇਹੋ ਜਿਹਾ ਸੰਸਾਰ ਬਣਾ ਲੈਂਦੇ ਹਾਂ ਜਿਹਦੇ ਤੋਂ ਅਸੀਂ ਬਾਹਰ ਨਿਕਲ ਹੀ ਨਹੀਂ ਪਾ ਰਹੇ ਹੈਗੇ। ਮੈਂ ਇਹਦੀ ਗੱਲ ਕਰਦਾ ਹਾਂ, ਮੈਂ ਧਰਮ ਦੀ ਗੱਲ ਕਰਦਾ ਹਾਂ। ਮੈਂ ਉਹ ਨਹੀਂ ਹੈਗੀ, ਮੈਂ ਵਾਰ-ਵਾਰ ਗੱਲ ਕਰਦਾ ਹਾਂ, ਦਿਸ ਮੈਂ ਇਜ਼ ਨੋਟ ਡਿਫਰੈਂਟ ਦੈਨ ਯੂਰ ਮੈਂ। ਇਹ ਸਭ ਕੁਝ ਸੇਮ ਹੀ ਹੈ, ਪਰ ਮੈਨੂੰ ਉਹ ਆਪਣੇ ਆਪ ਨੂੰ ਕਹਿਣਾ ਪੈਂਦਾ ਆ। ਗੱਲ ਸਿਰਫ ਉੱਥੇ ਆ ਜਾਂਦੀ ਹੈ ਕਿੱਦਾਂ ਧਰਮ, ਕਿੱਦਾਂ ਕਲਚਰ, ਕਿੱਦਾਂ ਸਾਰਾ ਕੁਛ ਇਕੱਠਾ ਰਲ ਮਿਲਾ ਕੇ ਸਾਡਾ ਬੇੜਾ ਗਰਕ ਕਰਨ 'ਤੇ ਲੱਗਿਆ ਹੋਇਆ। ਜੇ ਅਸੀਂ ਇਹਨੂੰ ਅੱਜ ਨਾ ਸਮਝੇ ਨਹੀਂ, ਇਹਨੂੰ ਵੇਖਿਆ ਨਾ, ਵੇਖ ਕੇ ਉਹਨੂੰ ਤੋੜ ਕੇ ਸਿੱਟਿਆ ਨਾ, ਤਾਂ ਵੀ ਵਿਲ ਸਟਰਗਲ ਫੋਰ ਐਵਰ। ਮੈਨੂੰ ਲੱਗਦਾ ਮੈਂ ਜ਼ਿਆਦਾ ਕਰ ਗਿਆ ਅੱਜ, ਫਿਰ ਬੰਦਾ ਜ਼ਿਆਦਾ ਹੋ ਜਾਂਦਾ ਭਾਵੁਕ। ਐਨੀਵੇ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।